ਹੁੰਦੀ ਹੈ। ਜੇ ਮੱਤ ਨਾ ਚੰਗੀ ਹੋਵੇ ਤੇ ਕੋਈ ਮੱਤ ਕਰਕੇ ਅਸੀਂ ਇਨਸਾਨ ਨੂੰ ਚੰਗਾ ਕਹਿੰਦੇ। ਜੇ ਬੰਦੇ ਦੀ ਸੋਚ ਚੰਗੀ ਨਹੀਂ ਤੇ ਇਨਸਾਨ ਦੇ ਕੱਪੜੇ ਜਿੰਨੇ ਮਰਜ਼ੀ ਵਧੀਆ ਹੋਣਾ ਜੀ। ਜੇ ਇਨਸਾਨ ਅੰਦਰੋਂ ਸਿਆਣਾ ਨਹੀਂ, ਉਹਦੇ ਕੱਪੜੇ, ਉਹਦਾ ਬਾਹਰਲਾ ਪਹਿਰਾਵਾ ਵੇਖ ਕੇ ਤੁਸੀਂ ਤਾਰੀਫ ਕਰੋਗੇ ਭਲਾ? ਆਪਾਂ ਤਾਰੀਫ ਕਿਵੇਂ ਕਰਦੇ? ਬੰਦਾ ਬਹੁਤ ਸਿਆਣਾ, ਬੜਾ ਸੁਲਝਿਆ ਹੋਇਆ, ਬੜੀ ਮਾਪ ਤੋਲ ਕੇ ਗੱਲ ਕਰਦਾ, ਉਹਨੂੰ ਸਮਾਜ ਵਿੱਚ ਰਹਿਣਾ ਆਉਂਦਾ, ਉਹਨੇ ਲੋਕਾਂ ਦਾ ਭਲਾ ਕਰਨਾ ਆਉਂਦਾ। ਮੱਤ ਉੱਚੀ ਹੋਏਗੀ। ਭਗਤ ਕਬੀਰ ਜੀ ਨੇ ਬਾਣੀ 'ਚ ਲਿਖਿਆ ਨਾ, ਕੋਠ ਰਹਿ ਮੈਂ ਕੋਠਰੀ ਪਰਮ ਕੋਠੀ ਵਿਚਾਰ, ਗੁਰ ਦੀਨੀ ਬਸਤ ਕਬੀਰ ਕੋ ਲੈ ਉਹ ਬਸਤ ਸਵਾਰ।